ਜੋ ਗੱਲਾਂ ਕਰਦੇ ਨੇ ਕਿ ਸਾਨੂੰ ਵਕਤ ਨੇ ਹਰਾਤਾ ਹੈ, ਤੁਸੀਂ ਦੇਵੀ ਨੂੰ ਦੇਖੋ, ਹੈ ਨਾ। ਦੇਵੀ ਹਿਮਾਚਲ ਪ੍ਰਦੇਸ਼ ਤੋਂ ਬਿਲੋਂਗ ਕਰਦੀ ਹੈ ਔਰ ਸਪਾਈਨਲ ਬੈਨੀਫਿਟ ਹੈ ਉਹਨੂੰ। ਠੋਕਰੀ ਖਾ ਕੇ ਉੱਠੀ ਏ, ਬੱਲੇ ਆ ਪੈਰ ਪਿੱਛੇ ਨਾ ਪੁੱਟੀ ਏ। ਠੋਕਰੀ ਠੋਕਰੀ ਖਾ ਕੇ ਉੱਠੀ ਏ, ਬੱਲੇ ਆ ਪੈਰ ਪਿੱਛੇ ਨਾ ਪੁੱਟੀ ਏ। ਪਹਿਲਾ ਪਹਿਲਾ ਕਿਸਮਤ ਨਖਰੇ ਕਰਦੀ ਹੁੰਦੀ। 23 ਸਾਲ ਦੀ ਹੈ ਦੇਵੀ, ਪਿਛਲੇ 23 ਸਾਲ ਦੇ ਵਿੱਚੋਂ 21 ਸਾਲ ਇੱਕੋ ਕਮਰੇ ਦੇ ਵਿੱਚ ਇੱਕੋ ਬੈੱਡ ਤੇ ਬੰਦ ਸੀਗੀ। ਸਮਝ ਸਕਦੇ ਹੋ, 21 ਸਾਲ, 23 ਸਾਲ ਦੀ ਦੇਵੀ, 21 ਸਾਲ ਇੱਕੋ ਬੈੱਡ 'ਤੇ ਇੱਕੋ ਕਮਰੇ ਦੇ ਵਿੱਚ ਸੀਗੀ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਹਲੇ ਵੀ ਇਹ ਹਾਰੀ ਨਹੀਂ ਹੈ। ਹੁਣ ਲਗਭਗ 1.5-2 ਸਾਲ ਤੋਂ ਇਹ ਸਾਡੇ ਨਾਲ ਸੇਵਾ ਦੇ ਵਿੱਚ ਹੈਗੀ ਹੈ ਔਰ ਸਿਰਫ ਆਪਣੀ ਦੇਖ ਰੇਖ ਨਹੀਂ ਕਰਦੀ ਕਰਦੀ, ਇਹ ਬਾਕੀਆਂ ਨੂੰ ਵੀ ਹੈਲਪ ਆਊਟ ਕਰਦੀ ਹੈ। ਉਹਨਾਂ ਨੂੰ ਪਾਣੀ ਫੜਾ ਦਿੰਦੀ ਹੈ, ਹੋਰ ਛੋਟੇ ਮੋਟੇ ਕੰਮ ਉਹਨਾਂ ਦੇ ਬਰਤਨ ਰੱਖ ਦਿੰਦੀ ਹੈ, ਸਾਰੇ ਕੰਮ ਕਰ ਦਿੰਦੀ ਹੈ। ਮਤਲਬ ਬਾ ਕਮਾਲ ਸੇਵਾ ਨਿਭਾ ਰਹੀ ਹੈ। ਜੋ ਬਹਾਨੇ ਮਾਰਦੇ ਨੇ ਕਿ ਸਾਨੂੰ ਇਹ ਨਹੀਂ ਮਿਲਿਆ ਤਾਂ ਕਰਕੇ ਅਸੀਂ ਹਾਰ ਗਏ, ਤਾਂ ਦੇਵੀ ਤੋਂ ਸਿੱਖਣ ਦੀ ਲੋੜ ਹੈ ਸਾਨੂੰ। ਹੈ ਅੱਛਾ, ਪਹਿਚਾਣ ਬਣਾਉਣੀ ਸੌਖੀ ਨਹੀਂ ਹੁੰਦੀ। ਕੋਕੇ ਦੁੱਧ ਤੇ ਮੱਖਣਾ ਮੱਖਣੀ ਚੌਕੀ ਨਹੀਂ ਹੁੰਦੀ। ਚੋਟੀ ਨਾ ਟਕਰਾ ਕੇ ਬਦਲੀ ਵਰਦੀ ਹੁੰਦੀ। ਆਪ ਦੇਖ ਲਈਏ, ਹੌਲੀ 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 ਸਾਰੇ ਕੰਮ ਕਰੀ ਜਾਂਦੀ, ਹਾਰਦੀ ਨਹੀਂ ਹੈ। ਔਰ ਇਹਦੀ ਜੋ ਸਮਾਈਲ ਹੈ ਨਾ, ਉਹਦੀ ਸਮਾਈਲ 1000 ਵਾਟ ਦੀ ਹੈ। ਅਲੀ ਇਹਨੂੰ ਮਿਲੋ ਨਾ ਸਵੇਰੇ ਸਵੇਰੇ, ਇੰਨੇ ਪਿਆਰੇ ਤਰੀਕੇ ਨਾਲ ਸਮਾਈਲ ਕਰਦੀ ਹੈ ਕਿ ਰੂਹ ਖੁਸ਼ ਹੋ ਜਾਂਦੀ ਹੈ। ਸੋ ਇੱਦਾਂ ਦੀ ਰੂਹਾਂ ਨੂੰ ਸਲਾਮ ਹੈ। ਇਹ ਸਿਰਫ ਆਪਣੀ ਸਮਾਈਲ ਨਾਲ ਇਹ ਸਾਡੀ ਜ਼ਿੰਦਗੀਆਂ ਦੇ ਵਿੱਚ ਪਿਆਰ ਔਰ ਪੋਜ਼ਿਟਿਵਿਟੀ ਭਰ ਦਿੰਦੀ ਹੈ ਨਾ। ਸੋ ਬਹੁਤ ਸ਼ੁਕਰੀਆ ਦਾ ਇਸ ਭੈਣ ਦਾ ਵੀ। ਸੋ ਤੁਸੀਂ ਇਹ ਸਾਰੀ ਸੇਵਾਵਾਂ ਦਾ ਲਾਭ ਉਠਾ ਸਕਦੇ ਹੋ। SHSG ਕੇਅਰ ਸੈਂਟਰ ਪਿੰਡ ਮਦਨਹੇੜੀ, ਜ਼ਿਲ੍ਹਾ ਮੋਹਾਲੀ, ਖਰੜ ਦੇ ਨੇੜੇ ਹੈ। ਇੱਥੇ ਆ ਕੇ ਤੁਸੀਂ ਸਾਰੀ ਸੇਵਾਵਾਂ ਦਾ ਲਾਭ ਉਠਾ ਸਕਦੇ ਹੋ। ਪਲੀਜ਼ ਸਾਡੇ ਵੀਡੀਓ ਜ਼ਰੂਰ ਸ਼ੇਅਰ ਕਰਦੇ ਰਹੋ। ਤੁਹਾਡਾ ਹਰੇਕ ਸ਼ੇਅਰ ਨਾ ਜ਼ਿੰਦਗੀਆਂ ਬਚਾ ਵੀ ਰਿਹਾ ਔਰ ਜ਼ਿੰਦਗੀਆਂ ਬਦਲ ਵੀ ਰਿਹਾ ਹੈ ਨਾ। ਸੋ ਕਿਰਪਾ ਕਰਕੇ ਸਾਡਾ ਔਨਲਾਈਨ ਸਾਥ ਜ਼ਰੂਰ ਨਿਭਾਉਂਦੇ ਰਹੋ, ਤੁਹਾਡੀ ਹਰੇਕ ਸੇਵਾ ਪ੍ਰਵਾਨ ਹੋਏਗੀ। ਅਕਾਲ ਪੁਰਖ ਤੁਹਾਡੀ ਹਰੇਕ ਸ਼ੇਅਰ ਕੀਤੇ ਅਤੇ ਸੇਵਾ 'ਤੇ ਸ਼ੇਅਰ ਕੀਤੀ ਸੇਵਾ 'ਤੇ ਤੁਹਾਨੂੰ ਬਲ ਬਖਸ਼ਣਗੇ, ਹੈ ਨਾ, ਹਿੰਮਤ ਬਖਸ਼ਣਗੇ। ਸੋ ਬੇਨਤੀਆਂ ਨੇ, ਜ਼ਰੂਰ ਸਾਨੂੰ ਸਹਿਯੋਗ ਕਰਿਆ ਕਰੋ ਔਨਲਾਈਨ ਸੇਵਾ ਨਿਭਾਉਣ ਦੇ ਵਿੱਚ ਵੀ।